ਪਹਿਲੇ ਸਾਲ ਮਾਸ਼ਾਅੱਲਾ 3 ਲੱਖ ਦਾ ਫਲ ਵੇਚਿਆ, ਮੈਂ ਦੂਸਰੇ ਸਾਲ 6 ਲੱਖ ਰੁਪਏ ਦਾ ਵੇਚਿਆ। ਜੇ ਟੋਟਲ ਮੈਂ ਦੂਸਰੇ ਸਾਲ ਦੀ ਆਮਦਨ ਲਾਵਾਂ ਤਾਂ 4 ਲੱਖ ਰੁਪਏ ਦੇ ਮੈਂ ਪੌਦੇ ਵੀ ਵੇਚੇ ਆ, ਨਾਲ 6 ਲੱਖ ਦਾ ਫਲ ਮਿਲਾ ਕੇ 10 ਲੱਖ ਦੀ ਸੇਲ ਮੈਂ ਪਿਛਲੇ ਸਾਲ ਮਾਸ਼ਾਅੱਲਾ ਕੀਤਾ। ਅਤੇ ਇਸ ਵਾਰੀ ਮਾਸ਼ਾਅੱਲਾ ਤੀਸਰਾ ਫਲ ਸਾਡਾ ਲੱਗਿਆ 2024 ਦਾ, ਅਤੇ ਇਨਸ਼ਾਅੱਲਾ ਅੱਲਾ ਦੇ ਘਰ 'ਚ ਬੜੀ ਉਮੀਦ ਆ ਵੀ 7-8 ਲੱਖ ਰੁਪਏ ਦਾ ਕਿਤੇ ਨਹੀਂ ਗਿਆ। ਹਾਫਿਜ਼ ਸਾਹਿਬ, ਜੇ ਖਰਚੇ ਦੀ ਗੱਲ ਕਰੀਏ ਤਾਂ ਖਰਚਾ ਇਹਦੇ 'ਤੇ ਕੱਖ ਵੀ ਨਹੀਂ। ਮਾਸ਼ਾਅੱਲਾ ਅਸੀਂ ਜਿਹੜੀ ਨਰਸਰੀ ਤਿਆਰ ਕਰਦੇ ਨਾ ਆਪਣੀ ਜ਼ਾਤੀ ਆਪਣੇ ਬਾਗ 'ਚੋਂ, ਇਹਦੇ 'ਤੇ ਹੁਣ ਤਾਈਂ ਮੈਂ ਪਿਛਲੇ ਦੋਵਾਂ ਸਾਲਾਂ ਦੇ ਵਿੱਚ ਫੈਸਲਾਬਾਦ ਅਟਕ ਵਾਲੀ ਸਾਈਡ 'ਤੇ, ਦੂਸਰਾ ਡਸਕਾ ਸਿਆਲਕੋਟ ਅਤੇ ਲਾਹੌਰ ਕਮਾਲੀਆ ਲੁੱਡਣ ਬਮਲਗਰ ਵਾਲੀ ਸਾਈਡ 'ਤੇ ਮਾਮੂ ਕਾਂਜਣ, ਮਾਸ਼ਾਅੱਲਾ ਇੱਧਰ ਇੱਧਰ ਅਸੀਂ ਬਾਗ ਲਵਾ। ਔਰ ਹਾਫਿਜ਼ ਸਾਹਿਬ, ਇਹ ਜਿਹੜੀ ਫਾਰਮਿੰਗ ਆ ਇਹ ਪੂਰੇ ਪਾਕਿਸਤਾਨ ਵਿੱਚ ਆਪਾਂ ਕਿਸੇ ਵੀ ਇਲਾਕੇ ਦੇ ਵਿੱਚ ਲਾ ਸਕਦੇ ਹਾਂ, ਗਰਮ ਇਲਾਕੇ 'ਚ ਵੀ ਲੱਗ ਸਕਦੀ ਹੈ, ਠੰਡੇ ਇਲਾਕੇ 'ਚ ਵੀ ਲੱਗ ਸਕਦੀ ਹੈ। ਬਿਸਮਿਲ੍ਲਾਹਿ ਰਹਿਮਾਨ ਰਹੀਮ, ਅਸਲਾਮੁ ਅਲੈਕੁਮ ਨਾਜ਼ਰੀਨ, ਹਫੀਜ਼ ਕਾਮ ਆਪਕੀ ਖਿਦਮਤ ਮੇਂ ਹਾਜ਼ਰ ਹੈ। ਔਰ ਇਸ ਟਾਈਮ ਪਾਕਿਸਤਾਨ ਮੇਂ ਐਗਰੀਕਲਚਰ ਕੋ ਅਗਰ ਦੇਖੇ ਤੋ ਕਿਸਾਨ ਬੇਹੱਦ ਪਰੇਸ਼ਾਨ ਹੈ, ਹਰ ਫਸਲ ਲੋਸ ਕਾ ਸ਼ਿਕਾਰ ਹੈ, ਬੜੇ ਟਾਰਗੇਟ ਹੈ। ਔਰ ਦੂਸਰੀ ਸਾਈਡ 'ਤੇ ਇੱਕ ਐਸਾ ਕਿਸਾਨ ਹੈ ਮੇਰੇ ਸਾਹਮਣੇ ਕਿ ਜੋ ਮਾਸ਼ਾਅੱਲਾ ਪਿਛਲੇ 5 ਸਾਲ ਸੇ ਲਗਭਗ ਗਰੇਪਸ ਕੀ ਅੰਗੂਰੋਂ ਕੀ ਫਾਰਮਿੰਗ ਕਰ ਰਹੇ ਹੈ, ਜਹਾਂ ਕਿਸਾਨ ਦੂਸਰੀ ਫਸਲੋਂ ਪੇ 60-70 ਹਜ਼ਾਰ ਪਰ ਏਕੜ ਪੇ ਖਰਚਾ ਕਰਕੇ ਬਾਅਦ ਮੇਂ ਆਪਣੇ ਅਖਰਾਜਾਤ ਹੀ ਪੂਰੇ ਨਹੀਂ ਹੋਤੇ, ਵਹੀਂ ਇਹ ਮੇਰਾ ਭਾਈ ਹੈ ਜੋ ਸਾਲ ਮੇਂ ਤਕਰੀਬਨ 30-35 ਹਜ਼ਾਰ ਜਾਂ 50 ਹਜ਼ਾਰ ਤੱਕ ਜ਼ਿਆਦਾ ਸੇ ਜ਼ਿਆਦਾ ਖਰਚਾ ਕਰਤਾ ਹੈ, ਨਾ ਹਰ ਦਫ਼ਾ ਪੈਰੀ ਬਣਾਉਣੀ ਪੜਤੀ ਹੈ, ਨਾ ਹਰ ਦਫ਼ਾ ਨਵਾਂ ਬੀਜ ਡਾਲਣਾ ਪੜਤਾ ਹੈ, ਲੇਕਿਨ ਮਾਸ਼ਾਅੱਲਾ ਹਰ ਸਾਲ 5-6 ਲੱਖ ਰੁਪਏ ਕੀ ਇਨਕਮ ਲੈ ਰਿਹਾ ਹੈ। ਪਹਿਲੇ ਸਾਲ 1 ਲੱਖ ਸੇ 2 ਲੱਖ ਤੱਕ, ਫਿਰ ਅਗਲੇ ਸਾਲ 2 ਸੇ 2.5 ਲੱਖ, ਔਰ ਇਸ ਵਕਤ ਮਾਸ਼ਾਅੱਲਾ ਬੜੀ ਖੂਬਸੂਰਤ ਵਰਾਇਟੀ ਪੇ ਮੁਸ਼ਤਮਿਲ ਔਰ ਬੜੇ ਖੂਬਸੂਰਤ ਇਨਵਾਇਰਮੈਂਟ ਪੇ ਔਰ ਬੜੀ ਆਲਾ ਕੁਆਲਿਟੀ ਔਰ ਆਲਾ ਮੈਨੇਜਮੈਂਟ ਪੇ ਮੁਸ਼ਤਮਿਲ ਯੇ ਗਰੇਪਸ ਕਾ ਬਾਗ ਹੈ। ਆਜ ਕੀ ਵੀਡੀਓ ਮੈਂ ਆਪਕੋ ਬਤਾਏਂਗੇ ਕਿ ਅਗਰ ਆਪ ਰਵਾਇਤੀ ਫਾਰਮਿੰਗ ਸੇ ਹਟ ਕੇ ਐਗਰੀਕਲਚਰ ਮੇਂ ਅਗਰ ਆਪ ਇਸ ਫਾਰਮਿੰਗ ਪੇ ਆਪ ਆਏ ਟਰੈਵਲ ਹੋ ਇਸ ਤਰਫ ਤੋ ਕੈਸੇ ਆਪ ਗਰੇਪਸ ਕੀ ਅੰਗੂਰੋਂ ਕੀ ਫਾਰਮਿੰਗ ਕਰ ਸਕਦੇ ਹੈ ਔਰ ਇਹਨਾਂ ਕੌਣ ਕੌਣ ਸੀ ਜੋ ਅਜਨਾਸ ਹੈ, ਕੌਣ ਕੌਣ ਸੀ ਵਰਾਇਟੀ ਹੈ, ਉਹ ਕਾਸ਼ਤ ਕੀ ਹੋਈ ਹੈ। ਤਕਰੀਬਨ ਇੱਕ ਏਕੜ ਤੋਂ ਤਿਆਰ ਬਾਗ ਹੈ ਔਰ ਇਸਕੇ ਇਲਾਵਾ 1 ਏਕੜ ਮਜ਼ੀਦ ਇਹਨਾਂ ਅਬ ਇਨਕਰੀਜ਼ ਕਰ ਲਿਆ ਹੈ। ਤੋ ਸਾਰੀ ਵੀਡੀਓ ਮੈਂ ਇਨਫੋਰਮੇਸ਼ਨ ਦੇਂਗੇ ਆਪਕੋ ਅੰਗੂਰੋਂ ਕੀ ਫਾਰਮਿੰਗ ਕੇ ਹਵਾਲੇ ਸੇ, ਵੀਡੀਓ ਮੈਂ ਲਾਸਟ ਤੱਕ ਆਪਣੇ ਹਮਾਰੇ ਸਾਥ ਰਹਿਣਾ। ਅਸਲਾਮੁ ਅਲੈਕੁਮ ਜੀ। ਵਾਲੇਕੁਮ ਅਸਲਾਮ, ਕੀ ਹਾਲ ਚਾਲ ਭਾਜੀ? ਸ਼ੁਕਰ ਅੱਲਾ ਭਾਜੀ, ਖੈਰ ਖਰੀਅਤ ਹੈ? ਬਿਲਕੁਲ ਠੀਕ। ਤੁਸੀਂ ਵੀ ਠੀਕ ਜੇ? ਅੱਲਾ ਪਾਕ ਦਾ। ਤੁਹਾਡਾ ਬਾਗ ਵੀ ਠੀਕ ਆ? ਕੀ ਬਾਤ, ਤੁਹਾਡੇ ਸਾਹਮਣੇ ਮਾਸ਼ਾਅੱਲਾ। ਮਾਸ਼ਾਅੱਲਾ। ਅੱਛਾ, ਮੈਂ ਪੁੱਛਾਂਗਾ ਵਰਾਇਟੀਆਂ ਕਿੰਨੀਆਂ ਕਿ ਨੇ ਆਪਣੇ ਕੋਲੇ, ਕਿਹੜੀਆਂ ਕਿਹੜੀਆਂ ਨੇ। ਇਸ ਤੋਂ ਪਹਿਲੇ ਕਿ ਤੁਸੀਂ ਮੇਰੇ ਵਿਊਜ਼ ਨੂੰ ਦੇਖਣ ਵਾਲਿਆਂ ਨੂੰ ਆਪਣਾ ਤਾਰਫ ਕਰਵਾ ਦਿਓ, ਨਾਮ ਦੱਸਿਓ ਆਪਣਾ। ਨਾਮ ਮੇਰਾ ਮੁਹੰਮਦ ਹਮੀਦ, ਚੱਕ ਪਾਣਾ, ਪਾਕ ਪਤਨ। ਪਾਕ ਪਤਨ ਸ਼ਰੀਫ ਤੋਂ ਬਿਲੋਂਗ ਕਰਦੇ? ਕਿੰਨਾ ਅਰਸਾ ਹੋ ਗਿਆ ਇਸ ਬਾਗ ਨੂੰ ਲਾਏ ਨੂੰ? ਆਪਣੇ ਬਾਗ ਨੂੰ 4th ਸਾਲ ਜਾਂਦਾ ਪਿਆ। ਮਤਲਬ ਕਿ ਹੁਣ 4ਥੀ ਦਫ਼ਾ ਇਹਨੇ ਫਲ ਦੇਣਾ? ਨਹੀਂ, 3ਰੀ ਦਫ਼ਾ ਫਲ ਦੇਣਾ ਅਤੇ 1 ਜਨਵਰੀ 2021 'ਚ ਲਗਾਇਆ ਸੀ। ਅੱਛਾ, ਮਤਲਬ ਕਿ 3ਰਾ ਫਲ ਆ ਔਰ 1 ਸਾਲ ਪਹਿਲੇ ਤਿਆਰ ਹੋਇਆ? ਹਾਂ ਬਿਲਕੁਲ, 2 ਫਲ ਅੱਗੇ ਉਤਾਰੇ ਸੀ, 3ਰਾ ਫਲ ਹੁਣ ਤਿਆਰ ਮਾਸ਼ਾਅੱਲਾ। ਹੁਣ ਇੱਥੇ ਹੀ ਲੋਕਾਂ ਦਾ ਇਹ ਸਵਾਲ ਆ ਕਿ ਅਸੀਂ ਬਾਗ ਲਾਈਏ ਅਤੇ ਸਾਡਾ ਲੱਗਿਆ ਬਾਗ 3 ਸਾਲਾਂ ਬਾਅਦ ਪਹਿਲਾਂ ਅੰਗੂਰਾਂ ਦਾ ਗੁੱਛਾ ਦਿੰਦਾ ਹੈ, ਭਾਈ ਅਬਦੁੱਲ ਹਮੀਦ ਦਾ ਲਾਇਆ ਬਾਗ ਹਰ ਸਾਲ ਫਲ ਕਿਵੇਂ ਦਿੰਦਾ ਹੈ? ਲੋਕਾਂ ਨੂੰ ਇਹ ਸਮਝ ਨਹੀਂ ਆਉਂਦੀ, ਇਸ ਗੱਲ ਦਾ ਜਵਾਬ ਦਿਓ। ਇਸ ਗੱਲ ਦਾ ਜਵਾਬ ਇਹ ਹੈ ਕਿ ਲੋਕ ਮਿਹਨਤ ਨਹੀਂ ਕਰਦੇ, ਰੱਬ ਦਾ ਸ਼ੁਕਰ ਨਹੀਂ ਕਰਦੇ। ਪਹਿਲੇ ਨੰਬਰ 'ਤੇ ਤਾਂ ਰੱਬ ਦਾ ਸ਼ੁਕਰ ਕਰਕੇ ਤਾਂ ਬੰਦਾ ਆਪਣੀ ਮਿਹਨਤ ਕਰੇ, ਜੇ ਇਹਨੂੰ ਜਿਵੇਂ ਮਾਂ ਬੱਚੇ ਨੂੰ ਨਹੀਂ ਪਾਲਦੀ ਉਹ ਹਿਸਾਬ ਨਾਲ ਜੇ ਬੰਦਾ ਇਹਨੂੰ ਪਾਲੇ ਤਾਂ ਫਿਰ ਪੌਦਾ ਤਿਆਰ ਹੁੰਦਾ ਅੱਲਾ ਦੇ ਹੁਕਮ ਨਾਲ ਇਨਸ਼ਾਅੱਲਾ। ਔਰ 1 ਸਾਲ 'ਚ? 1 ਸਾਲ ਦੇ ਵਿੱਚ ਮੈਂ 1 ਜਨਵਰੀ 2021 'ਚ ਲਗਾਇਆ ਅਤੇ 1 ਮਾਰਚ 2022 ਦੇ ਵਿੱਚ ਜਦੋਂ ਇਹ ਫੁੱਟਿਆ ਦੁਬਾਰਾ ਇਹਨੂੰ ਮਾਸ਼ਾਅੱਲਾ ਫਲ ਲੱਗ ਗਿਆ। ਪਹਿਲਾ ਫਲ ਲੱਗ ਗਿਆ? ਪਹਿਲਾ ਫਲ 2022 ਦੇ ਵਿੱਚ ਤੋੜਿਆ ਸੀ।
ਤੀਸਰਾ ਫਲ ਅਸੀਂ ਦੂਸਰਾ ਫਲ ਸੋਰੀ ਪਿਛਲੇ ਸਾਲ 2023 'ਚ ਤੋੜਿਆ ਅਤੇ ਤੀਸਰਾ ਫਲ ਹੁਣ ਮਾਸ਼ਾਅੱਲਾ 2024 ਦੇ ਵਿੱਚ ਆ ਤੁਹਾਡੇ ਸਾਹਮਣੇ ਤਿਆਰ ਆ, ਤਕਰੀਬਨ ਕੋਈ 20-25 ਦਿਨ ਲੈਂਦਾ। ਮਾਸ਼ਾਅੱਲਾ, ਪਹਿਲਾ ਫਲ ਅਤੇ ਦੂਸਰਾ ਫਲ ਤੀਸਰਾ ਫਲ ਅਸੀਂ ਦੇਖਦੇ ਆ ਰਹੇ ਹਾਂ ਔਰ ਮਾਸ਼ਾਅੱਲਾ ਗਰੋਥ ਵੀ ਦਿਨ ਬ ਦਿਨ ਵੱਧ ਰਹੀ ਹੈ। ਸਾਡਾ ਸਾਨੂੰ ਤੁਹਾਡੇ ਕੋਲ ਪੁੱਛਣਾ ਬਣਦਾ ਨਹੀਂ, ਲੇਕਿਨ ਮੇਰੇ ਵਿਊਅਰ ਵਾਸਤੇ ਦੱਸ ਦਿਓ, ਪਹਿਲੇ ਸਾਲ ਕਿੰਨਾ ਫਲ ਸੀ, ਕਿੰਨੀ ਇਹਦੇ 'ਚੋਂ ਇਨਕਮ ਕਮਾਈ ਜੇ, ਦੂਜੇ ਸਾਲ ਦੇ ਅੰਦਰ ਕਿੰਨੀ ਇਨਕਮ ਸੀ ਔਰ ਤੀਸਰੇ ਸਾਲ ਦੀ ਜੋ ਆਏ ਇਸ ਤਫਾ ਕੀ ਐਕਸਪੈਕਟ ਕਰ ਰਿਹਾ ਜੇ, ਕੀ ਤੁਸੀਂ ਸੋਚ ਰਿਹਾ ਜੇ ਕਿ ਇਨਸ਼ਾਅੱਲਾ ਇੱਥੋਂ ਤੱਕ ਮੇਰਾ ਮਾਲ ਜਿਹੜਾ ਉਹ ਪਹੁੰਚ ਜਾਏਗਾ? ਬਿਲਕੁਲ ਮਾਸ਼ਾਅੱਲਾ, ਜਿਵੇਂ ਤੁਸੀਂ ਗੱਲ ਕੀਤੀ ਆ ਵੀ ਤੁਸੀਂ ਹਰ ਸਾਲ ਮਾਸ਼ਾਅੱਲਾ ਆਉਂਦੇ ਜੇ ਵੀਡੀਓ ਬਣਾਉਂਦੇ ਜੇ, ਪਹਿਲੇ ਵੀਡੀਓ ਵੀ ਬਣੀ ਆ 2022 ਦੇ ਵਿੱਚ, 2-3 ਵੀਡੀਓ ਉਹਦੇ ਬਣੀਆਂ, ਫਿਰ ਪਿਛਲੇ ਸਾਲ 23 'ਚ ਵੀ ਬਣੀ। ਅਤੇ ਇਹ ਪਹਿਲਾ ਫਲ ਸਾਡਾ ਹੋਇਆ ਮਾਸ਼ਾਅੱਲਾ 3 ਲੱਖ ਦਾ, ਦੂਸਰਾ ਫਲ ਪਿਛਲੇ ਸਾਲ ਅਸੀਂ 6 ਦਾ ਵੇਚਿਆ, ਅਤੇ ਇਸ ਵਾਰੀ ਇਨਸ਼ਾਅੱਲਾ ਸਾਡੇ ਤੋਂ ਅੱਲਾ ਦੇ ਘਰ 'ਚ ਉਮੀਦ ਆ ਵੀ ਫਲ ਅੱਗੇ ਨਾਲੋਂ ਜ਼ਿਆਦਾ ਲੱਗਿਆ ਇਨਸ਼ਾਅੱਲਾ। ਅਤੇ ਗਾਂ ਵੇਖੋ ਜੀ, ਉਹ ਸਾਡਾ ਨਸੀਬ ਆ ਇਨਸ਼ਾਅੱਲਾ। ਇਨਸ਼ਾਅੱਲਾ ਇਨਸ਼ਾਅੱਲਾ ਪਾਕ, ਤੁਹਾਨੂੰ ਸਾਡੀ ਦੁਆ ਹੈ ਕਿ 8-9 ਲੱਖ ਦਾ ਫਲ ਅੱਲਾ ਇਹਦੇ ਅੰਦਰ ਦੇਵੇ ਤੁਹਾਨੂੰ ਇਨਸ਼ਾਅੱਲਾ, ਅੱਲਾ ਦੇ ਹੁਕਮ ਨਾਲ। ਅੱਛਾ ਭਾਈ ਅਬਦੁੱਲ ਹਮੀਦ, ਦੂਸਰੀ ਜਿਹੜੀ ਅਹਿਮ ਚੀਜ਼ ਆ, ਅਸੀਂ ਸਾਰੀਆਂ ਚੀਜ਼ਾਂ ਦੇ ਬਾਰੇ ਡਿਸਕਸ ਕਰਾਂਗੇ ਕਿ ਇਹਨੂੰ ਸ਼ੁਰੂ ਤੋਂ ਕਿਵੇਂ ਲਾਇਆ ਗਿਆ। ਹੁਣ ਇਹ ਦੱਸੋ ਕਿ ਤੁਹਾਡੇ ਕੋਲ ਵਰਾਇਟੀਆਂ ਕਿੰਨੀਆਂ ਨੇ, ਕਿਹੜੀਆਂ ਕਿਹੜੀਆਂ ਬਿਲਕੁਲ ਤਿਆਰ ਨੇ, ਕਿਹੜੀਆਂ ਕਿਹੜੀਆਂ ਅਗਲੇ ਸਾਲ ਦੇ ਅੰਦਰ ਤਿਆਰ ਹੋ ਜਾਣਗੀਆਂ? ਆਪਣੇ ਕੋਲ ਮਾਸ਼ਾਅੱਲਾ ਇਸ ਟਾਈਮ ਵਰਾਇਟੀਆਂ ਕਾਫੀ ਆ। ਹੁਣ ਨਾਂ ਲੈ ਕੇ ਤੈਨੂੰ ਦੱਸਾਂ ਵੀ ਗੋਲੇ ਦੇ ਵਿੱਚ 3 ਵਰਾਇਟੀਆਂ, ਚੌਥਾ ਸੁੰਦਰਖਾਨੀ, ਸੁਲਤਾਨੀਆ ਸੀ 5ਵਾਂ, ਇੱਕ ਲੌਂਗ ਵੇਟਡ ਉਧਰ ਸਾਈਡ ਤੇ ਲੱਗਿਆ ਤੁਹਾਨੂੰ ਵੀ ਖਾਣਾ, ਠੀਕ ਆ। ਇੱਕ ਮੈਂਗੋ ਗ੍ਰੇਪਸ ਵੀ ਆ ਗਿਆ ਆਪਣੇ ਕੋਲ, ਉਹਨੂੰ ਵੀ ਫਲ ਲੱਗਿਆ ਹੋਇਆ ਇਸ ਵਾਰੀ, ਉਹ ਵੀ ਤੁਹਾਨੂੰ ਮੈਂ ਚੈੱਕ ਕਰਵਾਉਣਾ। ਤੇ ਇੱਕ ਵੈਰਾਇਟੀ ਹੋਰ ਆ ਤੁਹਾਨੂੰ ਕਿ ਮੈਂ ਖਾਇਆ, ਬਲੈਕ ਜਿਹੜਾ ਉਹ ਕਿਹੜਾ ਜਿਹੜਾ ਦਿਖਾਇਆ ਸ਼ੁਰੂ ਤੋਂ ਲੱਗਿਆ, ਉਹ ਵਾਲਾ ਮੂਨਡਰਾਪ। ਮੂਨਡਰਾਪ ਮੂਨਡਰਾਪ ਦੇ ਪੌਦੇ ਆਪਣੇ ਕੋਲ ਇਸ ਟਾਈਮ ਨਰਸਰੀ ਦੇ ਵਿੱਚ ਮੌਜੂਦ ਆ, ਯਾਨੀ ਕਿ ਨਾ ਉਹਨੂੰ ਮਦਰ ਪਲਾਂਟ ਲਾਏ ਆ ਮੈਂ। ਮਾਸ਼ਾਅੱਲਾ, ਤੇ ਉਹ ਇਨਸ਼ਾਅੱਲਾ ਆਉਣ ਵਾਲੇ ਸਾਲ 'ਚ ਉਹਨੂੰ ਵੀ ਫਲ ਲੱਗੇਗਾ। ਅੱਛਾ, ਇਹ ਤੁਸੀਂ ਨਾਲ ਨਾਲ ਆਪਣੀ ਨਰਸਰੀ ਵੀ ਤਿਆਰ ਕਰ ਰਹੇ ਜੀ, ਪਹਿਲੇ 1 ਏਕੜ ਸੀ, ਹੁਣ ਨਾਲ ਮਜ਼ੀਦ ਆਪਣਾ ਬਾਗ ਵੀ ਬਣਾ ਰਹੇ ਜੇ? ਨਹੀਂ, ਆਪਣਾ ਬਾਗ ਮੇਰੇ ਕੋਲ ਅੱਗੇ ਜ਼ਮੀਨ ਕੋ ਨਹੀਂ, ਬਾਕੀ ਆਪਣੇ ਮੈਂ ਆਪਣੇ ਗਾਉਂ ਦੇ ਵਿੱਚ 1 ਏਕੜ ਲਗਾਇਆ ਹੋਰ, ਤੇ ਬਾਕੀ ਪੌਦੇ ਜਿਹੜੇ ਨਰਸਰੀ ਵਾਲੇ ਆ ਬਾਹਰ ਫਿਰ ਫਰੋਖਤ ਹੋ ਜਾਂਦੇ ਆ। ਉਸ ਤੋਂ ਇਲਾਵਾ ਹੁਣ ਨਰਸਰੀ ਵਾਲਾ ਪੌਦਾ ਤੁਸੀਂ ਜੋ ਉਹਦਾ ਇਸ ਫੀਲਡ ਦੇ ਅੰਦਰ ਆਏ ਜੇ, ਆਪਣੀ ਨਰਸਰੀ ਤੋਂ ਤੇ ਆਪਣੀ ਐਕਸਪਰਟੀਜ਼ ਤੋਂ ਤੁਸੀਂ ਕਿੰਨੇ ਲੋਕਾਂ ਨੂੰ ਮਜ਼ੀਦ ਬਾਗ ਲਗਵਾ ਕੇ ਦੇ ਚੁੱਕੇ ਜੇ ਔਰ ਕਿਹੜੇ ਕਿਹੜੇ ਇਲਾਕਿਆਂ ਦੇ ਅੰਦਰ ਲੱਗੇ? ਬੜੀ ਦੂਰ ਦੂਰ ਤੀਕਰ ਲਵਾਏ ਮਾਸ਼ਾਅੱਲਾ, ਸਿੰਧ ਵਾਲੀ ਸਾਈਡ ਤੇ ਵੀ ਮੈਂ ਪੌਦੇ ਭੇਜੇ ਆ, ਫੈਸਲਾਬਾਦ ਇੱਧਰ ਮਾਮੂ ਕਾਂਜਨ ਆ, ਪਿਛਲੇ ਸੈਂਡ ਦਿਨ ਦੋ ਬੰਦੇ ਲੈ ਗਏ ਆ, ਤੇ ਉਧਰੋਂ ਸਰਗੋਦਾ ਕਿਉਂ ਕਹਿੰਦੇ ਸੋਰੀ ਸਿਆਲਕੋਟ, ਡਸਕਾ ਸਹੀ, ਅਟਕ ਮਾਸ਼ਾਅੱਲਾ, ਤੇ ਇੱਧਰ ਬਾਬਾ ਨਗਰ ਵਾਲੀ ਸਾਈਡ ਤੇ ਵੀ, ਤੇ ਅੱਡਾ ਜੈਂਬਰ ਅਗਲੇ ਦਿਨ ਉੱਥੇ 700 ਪੌਦਾ ਲਗਵਾਇਆ। ਅੱਛਾ, ਹੁਣ ਲੋਕਾਂ ਦਾ ਸਵਾਲ ਹੋਏਗਾ ਕਿਸ ਤਰ੍ਹਾਂ ਦੇ ਇਨਵਾਇਰਮੈਂਟ ਦੇ ਅੰਦਰ, ਕਿਸ ਤਰ੍ਹਾਂ ਦੇ ਮੌਸਮ ਦੇ ਅੰਦਰ, ਕਿਸ ਤਰ੍ਹਾਂ ਦੇ ਇਲਾਕੇ ਦੇ ਅੰਦਰ ਅੰਗੂਰਾਂ ਦੀ ਫਾਰਮਿੰਗ ਕੀਤੀ ਜਾ ਸਕਦੀ ਹੈ? ਕਿਉਂਕਿ ਪਾਕਿਸਤਾਨ ਦੇ ਪੰਜਾਬ ਦਾ ਹੀ ਲੈਵਲ ਬੜਾ ਮੁਖਤਲਿਫ ਆ, ਫਿਰ ਪਾਕਿਸਤਾਨ ਦੇ ਦੂਜੇ ਏਰੀਆਜ਼ ਜਿਹੜੇ ਮੁਖਤਲਿਫ ਨੇ। ਮੈਂ ਗੱਲ ਸਮਝਦਾ ਵੀ ਆਪਣੇ ਪੰਜਾਬ ਦੇ ਵਿੱਚ ਸਾਡਾ ਜਿਹੜਾ ਇਲਾਕਾ ਸਭ ਤੋਂ ਜ਼ਿਆਦਾ ਇਲਾਕਾ ਗਰਮ ਆ, ਸਭ ਤੋਂ ਜ਼ਿਆਦਾ ਗਰਮ ਬਾਬਲ ਨਗਰ, ਪਾਕ ਪਤਨ, ਸਾਹੀਵਾਲ, ਇਹ ਇਲਾਕਾ ਸਭ ਤੋਂ ਜ਼ਿਆਦਾ ਗਰਮ ਆ, ਮਤਲਬ ਕਿ 45 ਡਿਗਰੀ ਤੱਕ ਗਰਮੀ ਪਹੁੰਚ ਜਾਂਦੀ ਹੁਣ ਹੈਗਾ ਵਾ, ਤੇ ਆਉਣ ਵਾਲੇ ਹਫ਼ਤੇ ਦੇ ਵਿੱਚ ਤਕਰੀਬਨ 48-49 ਤੀਕਰ ਜਾਣ ਦੇ ਚਾਨਸ ਆ, ਤੇ ਮਾਸ਼ਾਅੱਲਾ ਇੱਥੇ ਕਾਮਯਾਬ ਹੈ ਤੇ ਬਾਕੀ ਸਾਰੇ ਪੰਜਾਬ ਦੇ ਵਿੱਚ ਤੇ ਇਨਸ਼ਾਅੱਲਾ ਕਾਮਯਾਬ ਹੋਰ ਨਾਰਦਰਨ ਏਰੀਆਜ਼ ਜੋ ਹੈ ਨੇ, ਪਹਾੜੀ ਇਲਾਕੇ ਜੋ ਹੈ ਨੇ, ਅੱਗੇ ਸਿੰਧ ਜਾਂ ਚੋਲਿਸਤਾਨ ਜਿੱਥੇ ਪਾਣੀ ਦੀ ਕਿੱਲਤ ਹੈ, ਉੱਥੇ ਵੀ ਕਾਮਯਾਬ ਹੈ? ਬਿਲਕੁਲ ਹੋ ਸਕਦਾ ਐਕਸਪੈਰੀਮੈਂਟ ਕਰਨ ਲਈ। ਅੱਛਾ, ਆਮ ਫਸਲਾਂ ਦੀ ਬਨਿਸਬਤ ਜਿਵੇਂ ਐਗਰੀਕਲਚਰ ਦੇ ਅੰਦਰ ਪਾਕਿਸਤਾਨੀ ਬਹੁਤ ਜ਼ਿਆਦਾ ਲੋਕ ਔਰ ਫਸਲਾਂ ਕਾਸ਼ਤ ਕਰਦੇ ਨੇ, ਉਹਨਾਂ ਦੀ ਬਨਿਸਬਤ ਤੁਸੀਂ ਜਿਹੜਾ ਅੰਗੂਰਾਂ ਦੀ ਫਾਰਮਿੰਗ ਨੂੰ ਕਿਸ ਪੁਆਇੰਟ ਆਫ ਵਿਊ ਨਾਲ ਦੇਖਦੇ ਜੇ ਕਿ ਉਹਨਾਂ ਦੇ ਅੰਦਰ ਜ਼ਿਆਦਾ ਆਸਾਨੀ ਹੈ ਜਾਂ ਇਹਦੇ ਅੰਦਰ ਜ਼ਿਆਦਾ ਆਸਾਨੀ, ਉਹਨਾਂ ਦੇ ਅੰਦਰ ਜ਼ਿਆਦਾ ਪ੍ਰੋਫਿਟ ਆ ਜਾਂ ਇਹਦੇ ਅੰਦਰ ਜ਼ਿਆਦਾ ਪ੍ਰੋਫਿਟ ਆ?
ਅੱਛਾ ਜੇ ਜ਼ਮੀਨ ਦਾ ਹਿਸਾਬ ਲਾਈਏ ਤਾਂ ਥੋੜ੍ਹੀ ਜ਼ਮੀਨ ਦੇ ਵਿੱਚ ਜ਼ਿਆਦਾ ਆਮਦਨ ਇਹਦੇ ਵਿੱਚ, ਕਿਉਂਕਿ ਜ਼ਿਆਦਾ ਫਸਲਾਂ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਜ਼ਿਮੀਂਦਾਰਾਂ ਦਾ ਕੀ ਹਾਲ ਆ। ਬਿਲਕੁਲ ਠੀਕ ਆ। ਗੌਰਮੈਂਟ ਪਹਿਲਾਂ ਅੰਮ੍ਰਿਤ ਤਾਂ ਗੰਦਮ ਜਿਹੜੀ ਨਹੀਂ ਸੀ ਲੱਭਦੀ ਹੁੰਦੀ ਸੀ, ਉਹ ਗੰਦਮ ਨਹੀਂ ਕੋਈ ਲੈਂਦਾ, ਲੈਂਦਾ ਨਹੀਂ ਕੋਈ ਪਿਆ, ਨਹੀਂ ਲੈਂਦਾ ਪਿਆ ਕੋਈ। ਅਤੇ ਦੂਸਰੇ ਨੰਬਰ 'ਤੇ ਫਸਲ ਉਹਨਾਂ ਤੋਂ ਤਿੰਨ ਫਸਲਾਂ ਜਿਹੜੀਆਂ ਚੱਕਣੀਆਂ, ਤਿੰਨਾਂ ਫਸਲਾਂ 'ਤੇ ਹਰ ਵਾਰੀ ਖਰਚਾ ਕਰੋ, ਹਰ ਵਾਰੀ ਉਹਦੀ ਸੰਭਾਲ ਕਰੋ। ਇਹਦੀ ਫਸਲ ਸਾਲ ਬਾਅਦ ਆ, ਲੋਕਾਂ ਵਾਸਤੇ ਸਾਲ ਬਾਅਦ, ਤਾਂ ਮੇਰੇ ਵਾਸਤੇ ਦੋ ਵਾਰ ਆ ਸਾਲ ਦੇ ਵਿੱਚ, ਦੋ ਫਸਲਾਂ। ਇੱਕ ਨਰਸਰੀ ਅਸੀਂ ਸੇਲ ਕਰਦੇ ਮਾਸ਼ਾਅੱਲਾ, ਦੂਸਰਾ ਫਲ ਸੇਲ ਕਰਦੇ। ਮਤਲਬ ਕਿ ਦੂਜੇ ਜੋ ਕਿਸਾਨ ਆ ਉਹ ਚੋਂ ਪੰਜਾਂ ਫਸਲਾਂ ਤੋਂ ਉਹਨਾਂ ਨਹੀਂ ਕਮਾਉਂਦੇ ਅਗਰ ਖਰਚੇ ਐਡ ਕਰਨ, ਤੇ ਤੁਸੀਂ ਮਾਸ਼ਾਅੱਲਾ ਇੱਕ ਏਕੜ ਤੇ ਆਦੀ ਨਰਸਰੀ ਤੋਂ ਉਹਨਾਂ ਜ਼ਿਆਦਾ ਰੈਵਨਿਊ ਸਾਲ ਦੇ ਕਮਾ ਲੈਂਦੇ। ਅਸੀਂ ਹੁਣ ਪਿਛਲੇ ਸਾਲ 6 ਲੱਖ ਦਾ ਫਲ ਵੇਚਿਆ ਮਾਸ਼ਾਅੱਲਾ, ਠੀਕ ਆ। ਮਾਸ਼ਾਅੱਲਾ 4 ਤੋਂ 5 ਲੱਖ ਦੇ ਅਸੀਂ ਪੌਦੇ ਵੀ ਸੇਲ ਕੀਤੇ ਆ ਮਾਸ਼ਾਅੱਲਾ। ਇਸ ਵਾਰੀ ਵੀ ਪਿਛਲੇ ਸਾਲ ਵੀ ਅਸੀਂ 4 ਲੱਖ ਦੇ ਪੌਦੇ ਸੇਲ ਕੀਤੇ। ਮਤਲਬ ਕਿ ਪਿਛਲਾ ਸਾਲ ਪੌਦੇ ਔਰ ਫਲ ਟੋਟਲ ਮਿਲਾ ਕੇ 10-11 ਲੱਖ ਦੀ ਤੁਸੀਂ ਮਾਰਜਿਨ ਕੀਤੀ। ਹਾਂ ਇਨਸ਼ਾਅੱਲਾ ਬਿਲਕੁਲ ਮਾਸ਼ਾਅੱਲਾ। ਅੱਛਾ ਸਰ ਜੀ, ਹੁਣ ਮਜ਼ੀਦ ਇਹ ਦੱਸੋ ਕਿ ਅਗਰ ਇੱਕ ਬੰਦਾ ਨਵਾਂ ਇਹ ਫਾਰਮ ਲਾਣਾ ਚਾਹੇ ਤੇ ਸਟਾਰਟਅਪ ਕਿਵੇਂ ਕਰੇ ਸ਼ੁਰੂ, ਕਿੰਨੀ ਜਗ੍ਹਾ ਤੇ ਬਾਗ ਲਾਏ, ਤੇ ਬਾਗ ਲਾਉਣ ਤੋਂ ਪਹਿਲੇ SOPs ਕੀ ਨੇ? ਇਹਦੇ ਨਾਲ ਹੀ ਇਹ ਦੱਸ ਦਿਓ ਕਿ ਤੁਸੀਂ ਜਿਹੜਾ 1 ਏਕੜ ਦਾ ਸ਼ੁਰੂ ਤੇ ਬਾਗ ਲਾਇਆ ਸੀ ਉਹਦੇ 'ਚ ਕਿੰਨਾ ਖਰਚਾ ਆਇਆ ਸੀ? ਮੇਰਾ ਜੋ ਖਰਚਾ ਹੋਇਆ ਸੀਗਾ, ਮੈਂ ਤਾਂ ਤਕਰੀਬਨ 3 ਸਾਲ ਪਹਿਲੇ ਲਾਇਆ ਸੀ, ਅਤੇ ਉਦੋਂ ਤਕਰੀਬਨ 9 ਕੁ ਲੱਖ ਰੁਪਇਆ ਖਰਚਾ ਹੋਇਆ ਸੀ ਮੇਰਾ ਟੋਟਲ ਖਰਚਾ, ਪੌਦਾ ਲੈਣ ਲਗਾਉਣ ਤੋਂ ਲੈ ਕੇ ਅਤੇ ਐਂਡ ਤੀਕਰ ਫਲ ਪੱਕਣ ਤੀਕਰ 1.5 ਸਾਲ ਦਾ ਖਰਚਾ, ਜਾਲ ਜੂਲ ਪਾਉਣ ਦਾ ਸਾਰਾ ਖਰਚਾ ਟੋਟਲ ਆ, ਮਜ਼ਦੂਰੀਆਂ ਪਾ ਕੇ ਖਰਚੇ ਸਾਰੇ ਟੋਟਲ ਹੀ ਪਾ ਕੇ। ਤੁਸੀਂ ਤਾਂ ਬੜਾ ਮਜ਼ਬੂਤ ਤੇ ਬੜਾ ਸੇਵ ਕੀਤਾ ਹੋਇਆ, ਕੰਟਰੋਲ ਕੀਤਾ ਹੋਇਆ। ਮੈਂ ਆਪਣੇ ਸ਼ੌਕ ਨਾਲ ਕੀਤਾ, ਮੈਂ ਕਿਹੜਾ ਕਿਸੇ ਨੂੰ ਵਿਖਾਉਣ ਵਾਸਤੇ ਕੀਤਾ, ਮੈਂ ਸਿਰਫ ਆਪਣਾ ਸ਼ੌਕ ਕੀਤਾ ਅਤੇ ਮਾਸ਼ਾਅੱਲਾ ਸ਼ੌਕ ਦੇ ਵਿੱਚ ਹੁਣ ਦੁਨੀਆ ਵੀ ਵੇਖ ਰਹੀ ਹੈ। ਬਿਲਕੁਲ। ਅਤੇ ਇਹਨੂੰ ਕੋਈ ਵੀ ਕੰਮ ਆ ਨਾ, ਇਹਨੂੰ ਕੋਈ ਵੀ ਕੰਮ ਜੇ ਤੂੰ ਕੁਛ ਸਟਾਰਟ ਕਰਦਾ ਨਾ, ਜਿੰਨਾ ਚਿਰ ਉਹਦੇ ਵਿੱਚ ਜਨੂਨ ਜਾਂ ਸ਼ੌਕ ਨਹੀਂ ਹੈ ਉਨਾ ਚਿਰ ਉਹਦੇ ਕੰਮ ਦਾ ਕਾਮਯਾਬ ਨਹੀਂ ਹੁੰਦਾ। ਟੈਕਨੀਕਲ ਚੀਜ਼ਾਂ ਨੂੰ ਦੱਸੋ ਕਿ ਇਹਨਾਂ ਦੇ ਜਦੋਂ ਬੇਬੀ ਪਲਾਂਟ ਲਾਈਦੇ ਨੇ, ਉਹਨਾਂ ਨੂੰ ਪਹਿਲੇ ਫਲ ਤੱਕ 1 ਸਾਲ ਦੇ ਅੰਦਰ ਕਿਹੜੀਆਂ ਕਿਹੜੀਆਂ ਚੀਜ਼ਾਂ ਰਿਕੁਆਇਰ ਹੁੰਦੀਆਂ ਨੇ, ਕਿਹੜੀਆਂ ਕਿਹੜੀਆਂ ਹਿਫਾਜ਼ਤੀ ਤਦਾਬੀਰ ਉਹਨਾਂ ਨੂੰ ਰਿਕੁਆਇਰ ਹੁੰਦੀਆਂ ਨੇ, ਜ਼ਰਾ ਅਗਰ ਕੋਈ ਬੰਦਾ ਲਾਉਣਾ ਚਾਹੇ ਤਾਂ ਉਹਦਾ ਤੱਕ ਮਾਇੰਡ ਸੈੱਟ? ਬਿਲਕੁਲ ਬਿਲਕੁਲ। ਇਹਦੇ ਵਿੱਚ ਕੋਈ ਐਡਾ ਮੁਸ਼ਕਲ ਕੰਮ ਨਹੀਂ ਗਾ। ਨਰਸਰੀ ਦਾ ਪੌਦਾ ਕਲਮ ਲਗਾਉਣ ਤੋਂ ਬਾਅਦ ਸਾਲ ਨਰਸਰੀ ਦੇ ਵਿੱਚ ਇਹਨੂੰ ਰੱਖਣਾ ਪੈਂਦਾ, ਸਾਲ ਬਾਅਦ ਫਿਰ ਪੌਦਾ ਪੱਟ ਕੇ ਅੱਗੇ ਲਾਉਣਾ ਪੈਂਦਾ, ਅਤੇ ਫਿਰ ਇਹਨੂੰ ਸਪਰੇਆਂ ਹੈ, ਇਹਨੂੰ ਫੰਗਸ ਪੈਂਦੀ ਆ, ਥੱਲੇ ਦੀਮਕ ਵਾਸਤੇ ਫਲੱਡ ਕਰਨੀ ਪੈਂਦੀ ਹੈ ਦਵਾਈ, ਜਾਂ ਉੱਪਰ ਟੋਨਕ ਸ਼ੋਨਕ ਅਤੇ ਜਲਸਾਓ ਵਾਸਤੇ ਸਪਰੇ ਕਰਨਾ ਪੈਂਦਾ। ਸਹੀ ਹੋ ਗਿਆ। ਬਾਕੀ ਇਹਨੂੰ ਸੁੰਡੀ ਵਗੈਰਾ ਕੋਈ ਨਹੀਂ ਐਡੀ ਪੈਂਦੀ, ਅਤੇ ਐਡੀ ਜ਼ਿਆਦਾ ਮਿਹਨਤ ਵੀ ਨਹੀਂ ਲੈਂਦਾ, ਇਹਦੀ ਵੇਲ ਇੱਕ ਵਾਰੀ ਚੱਲ ਪਵੇ ਤਾਂ ਮਾਸ਼ਾਅੱਲਾ ਦੀ ਬੜੀ ਸਪੀਡ ਆ ਮਾਸ਼ਾਅੱਲਾ ਮਾਸ਼ਾਅੱਲਾ। ਅਤੇ ਬਸ ਸਪਰੇਆਂ ਜਦੋਂ ਫਲ 'ਤੇ ਆ ਜਾਵੇ ਉਦੋਂ ਤਾਂ ਫਿਰ 5-7 ਸਪਰੇਆਂ ਕਰਨੀਆਂ ਪੈਂਦੀਆਂ। ਇੱਕ ਬੰਦਾ ਕਨਾਲ 1.5 ਕਨਾਲ ਅਗਰ ਲਾਵੇ ਤਾਂ ਉਹਦੇ 'ਤੇ ਕਿੰਨਾ ਖਰਚਾ ਆਏਗਾ, ਔਰ ਕਨਾਲ 1.5 ਕਨਾਲ ਇੱਕ ਵਾਰੀ ਅਗਰ ਬੰਦਾ ਲਾ ਲਵੇ ਤਾਂ ਸਾਲ ਬਾਅਦ ਉਹ ਕਿਵੇਂ ਆਪਦੀ ਰੋਜ਼ੀ ਰੋਟੀ ਕਿੰਨੀ ਕੁ ਉਹਦੀ ਚੱਲ ਸਕਦੀ ਹੈ? ਕੋਈ 1-1.5 ਲੱਖ 1 ਕਨਾਲ ਤੋਂ ਕਮਾ ਸਕਦਾ? ਬਿਲਕੁਲ ਬਿਲਕੁਲ, ਜ਼ਿਆਦਾ ਕਮਾ ਸਕਦਾ ਮਾਸ਼ਾਅੱਲਾ, ਵਰਾਇਟੀ ਅੱਛੀ ਲਗਾ ਲਵੇ। ਸਾਰੀਆਂ ਗੱਲਾਂ ਅਸਲ ਹੁੰਦੀਆਂ ਵਰਾਇਟੀ 'ਤੇ, ਜਦੋਂ ਤੁਸੀਂ ਵਰਾਇਟੀ ਸਹੀ ਲਗਾਉਣਗੇ ਉਹ ਤਾਂ ਫਿਰ ਉਹਦਾ ਫਲ ਵੀ ਠੀਕ ਹੋਏਗਾ, ਅਤੇ ਉਹ ਆਉਣ ਵਾਲੇ ਵਕਤ ਦੇ ਵਿੱਚ ਤੁਹਾਨੂੰ ਟੈਨਸ਼ਨ ਨਹੀਂ ਹੋਊਗੀ ਕਿਸੇ ਗੱਲ ਦੀ। ਜਦੋਂ ਤੁਸੀਂ ਵਰਾਇਟੀ ਨਿਕੰਮੀ ਲਾ ਲਈ, ਬਾਅਦ 'ਚ 2 ਸਾਲ ਬਾਅਦ ਪਤਾ ਲੱਗੇ ਜੀ ਇਹ ਜੀ ਦਾਣੇ ਵਾਲਾ ਨਿਕਲਿਆ, ਇਹ ਮਨੱਕਾ ਨਿਕਲਿਆ ਜਾਂ ਕਾਲਾ ਨਿਕਲਿਆ, ਇਹਦੀ ਕੋਈ ਮਾਰਕੀਟ ਕੋਈ ਨਹੀਂ, ਕੋਈ ਲੈਂਦਾ ਨਹੀਂ, ਅਤੇ ਬਾਅਦ 'ਚ ਵਰਾਇਟੀਆਂ ਦਾ ਇਹ ਡਿਫਰੈਂਸ ਕਿਵੇਂ ਹੁੰਦਾ ਅਗਰ ਇਹ ਵੀ ਦੱਸ ਦਿਉ ਨਾ, ਕਿ ਇੱਕ ਬੰਦਾ ਆਮ ਬੰਦਾ ਨੋਰਮਲ ਬੰਦਾ ਨਵਾਂ ਬੰਦਾ ਵਰਾਇਟੀ ਨੂੰ ਕਿਵੇਂ ਸਮਝੇਗਾ? ਉਹ ਵਰਾਇਟੀ ਨੂੰ ਇਵੇਂ ਸਮਝ ਸਕਦਾ ਜਦੋਂ ਕਲਰ ਨਾਲ ਉਹਦੇ ਅੰਗੂਰ ਦੇ ਸਾਈਜ਼ ਤੋਂ ਜਾਂ ਡਿਜ਼ਾਈਨ ਤੋਂ ਜਾਂ ਗੁੱਛੇ ਦੇ ਸਾਈਜ਼ ਤੋਂ, ਇਹ ਜਦੋਂ ਫਲ ਲੱਗਿਆ ਹੋਵੇ। ਮੇਰਾ ਮਸ਼ਵਰਾ ਹਰ ਵੀਡੀਓ ਦੇ ਵਿੱਚ ਫਾਰਮਾਂ ਨੂੰ ਉਹਨਾਂ ਨੂੰ ਬੰਦਿਆਂ ਨੂੰ ਇਹ ਹੁੰਦਾ ਵੀ ਤੁਸੀਂ ਜਿੰਨੇ ਬਾਗ ਲਗਾਉਣਾ
ਬਾਗ ਦਾ ਵਿਜ਼ਿਟ ਕਰੋ ਪਹਿਲੇ। ਹਾਂ, ਜਿਹੜੇ ਦੋ ਚਾਰ ਬਾਗਾਂ ਦਾ ਇੱਕ ਦਾ ਜਿੱਥੇ ਤੁਹਾਨੂੰ ਚੰਗਾ ਲੱਗੇ। ਅੱਛਾ, ਆਪਣਾ ਨਾਮ ਵੀ, ਨੰਬਰ ਵੀ, ਐਡਰੈਸ ਵੀ ਦੁਬਾਰਾ ਦੱਸ ਦਿਓ ਤਾਂ ਕਿ ਅਗਰ ਕੋਈ ਨੇ ਕਿਸੇ ਨੇ ਵਿਜ਼ਿਟ ਕਰਨਾ ਹੋਵੇ ਤੁਹਾਡੇ ਨਾਲ ਰਾਬਤਾ। ਬਿਲਕੁਲ, ਮੁਹੰਮਦ ਹਮੀਦ ਮੇਰਾ ਨਾਂ ਹੈ, ਚੱਕ ਪਾਣਾ, ਪਾਕ ਪੱਤਨ ਸ਼ਹਿਰ ਦੇ ਰਹਿਣ ਵਾਲਾ ਮੈਂ। ਨੰਬਰ ਮੇਰਾ 0346-7832-945, ਠੀਕ ਆ। ਤੇ ਬਾਕੀ ਜੇ ਕਿਸੇ ਨੇ ਸ਼ੌਕ ਕਰਨਾ, ਕਿਸੇ ਨੇ ਲਗਾਉਣਾ, ਮੇਰੇ ਨਾਲ ਰਾਬਤਾ ਕਰ ਸਕਦਾ। ਔਰ ਪਹਿਲੇ ਸਾਲ ਜਿਹੜੀਆਂ ਚੀਜ਼ਾਂ ਉਹਨੂੰ ਅਟੈਕ ਕਰਦੀਆਂ ਹੈਗੀਆਂ ਨੇ ਛੋਟੇ ਪੌਦੇ ਨੂੰ, ਜ਼ਾਹਰੀ ਚੀਜ਼ਾਂ, ਜ਼ਾਹਰੀ ਗੱਲ ਹੈ ਕਿ ਬੜੀਆਂ ਚੀਜ਼ਾਂ ਅਟੈਕ ਕਰਦੀਆਂ ਨੇ, ਸਖ਼ਤ ਗਰਮੀ ਦਾ ਵੀ ਇਹਨੂੰ ਅਟੈਕ ਹੋ ਸਕਦਾ ਜਾਂ ਸਰਦੀ ਦਾ ਅਟੈਕ ਹੋ ਸਕਦਾ, ਔਰ ਇਸ ਤੋਂ ਇਲਾਵਾ ਕਿਸੇ ਬਿਮਾਰੀ ਦਾ, ਫੰਗਸ ਦਾ ਤੁਸੀਂ ਦੱਸਤਾ, ਪਹਿਲੇ ਫਲ ਤੱਕ ਕਿਹੜੀਆਂ ਕਿਹੜੀਆਂ ਚੀਜ਼ਾਂ ਤੋਂ ਇਹਨਾਂ ਨੂੰ ਹਿਫਾਜ਼ਤ ਕਰਨੀ ਜ਼ਰੂਰੀ? ਬਸ ਇਹਨੂੰ ਸਿਰਫ ਫੰਗਸ ਜਲਸਾਓ ਤੋਂ ਬਚਾਓ, ਬਾਕੀ ਇਹਨੂੰ ਕੋਈ ਮਸਲਾ ਨਹੀਂ ਗਾ। ਬੜੀ ਢੀਠ ਜੀ ਵਾਈ ਆ, ਇਹਦੀ ਵੇਲ ਇੱਕ ਵਾਰੀ ਚੱਲ ਜਾਵੇ ਥੱਲੇ ਜ਼ਮੀਨ ਦੇ ਵਿੱਚ, ਦਵਾਈ ਫਲੱਡ ਲਾਜ਼ਮੀ ਕਰਨੀ ਪੈਂਦੀ ਆ ਕਿ ਉਹ ਦੀਮਕ ਨਾ ਲੱਗੇ ਥੱਲੇ ਜੜ੍ਹਾਂ। ਹੁਣ ਤੁਸੀਂ ਸਾਲ ਦੇ ਅੰਦਰ ਇਹਦੇ 'ਤੇ ਕਿੰਨਾ ਖਰਚਾ ਕਰਦੇ ਜੇ? ਸਾਲ ਦੇ ਅੰਦਰ ਇਹਨੂੰ ਗੋਡੀਆਂ ਵੀ ਕਰਨੀਆਂ ਪੈਂਦੀਆਂ ਨੇ ਜਾਂ ਕੀ ਕਰਦੇ ਜੇ? ਸਾਲ ਬਾਅਦ ਜਨਵਰੀ 'ਚ ਇਹਦੀ ਕਟਾਈ ਹੁੰਦੀ ਹੈ, ਜਨਵਰੀ 'ਚ ਕਟਾਈ ਕਰਕੇ ਇਹਨੂੰ ਇੱਕ ਗੋਡੀ ਹੁੰਦੀ ਆ। ਬਸ ਸਾਰੇ ਸਾਲ ਦੇ ਵਿੱਚ ਇੱਕ ਵਾਰੀ ਗੋਡੀ ਹੁੰਦੀ ਆ, ਬਾਅਦ ਜਦੋਂ ਫੁੱਟਦਾ ਉਸ ਤੋਂ ਬਾਅਦ ਇਹਦੀਆਂ ਖਿਲੀਆਂ ਖੁਲੀਆਂ ਲਾ ਕੇ ਬਣਾ ਕੇ ਇਹਨੂੰ ਪਾਣੀ ਲਗਾ ਦੇਈਦਾ। ਅਤੇ ਬਸ ਇਹਨੂੰ ਆਉਣਾ ਤੁਹਾਡੇ ਸਾਹਮਣੇ ਸਾਫ਼ ਪਿਆ, ਇੱਕ ਅੱਧੀ ਗੋਡੀ ਹੁੰਦੀ ਆ ਬਸ। ਇਹਨੂੰ ਖਾਦ ਖੂਦ ਸਾਲ 'ਚ, ਖਾਦ ਸਾਲ ਦੇ ਵਿੱਚ ਇੱਕ ਬੋਰੀ DAP ਦੀ, ਅਤੇ ਫਲ ਦੇ ਹਿਸਾਬ ਨਾਲ ਪੋਟਾਸ਼ ਲਾ ਲਓ ਇੱਕ ਬੋਰੀ। ਹੁਣ ਅਗਰ ਇੱਕ ਬੰਦਾ 1 ਕਿੱਲਾ ਆਲੂ ਬੀਜਦਾ, ਉਹ ਤੇ ਮੈਂ ਨਾ ਕਿ ਵੀ ਉਹਨੂੰ ਦੇਖ ਲਓ, ਆਲੂ ਦੇ ਉਹਦੇ ਵਿੱਚ ਬੜੀ ਖਾਦ ਪਾਉਣੀ ਪੈਂਦੀ ਹੈ। ਵੱਡੀ ਫਸਲ ਜਿਹੜਾ ਨਾ, ਜਿਹਨਾਂ ਦੇ ਬਾਰੇ ਜ਼ਿਆਦਾ ਪੈਸਾ ਦੇਣ ਵਾਲੀ ਫਸਲ ਆ, ਉਹਨੂੰ ਦੇਖਿਆ ਜਾਏ ਤੇ ਇਹ ਤੇ ਉਹਦੇ ਮੁਕਾਬਲੇ ਤੇ ਕੋਈ ਇੰਨੀ ਤੇ ਮੈਂ ਆਮ ਬਰਸੀਨ ਬਰਸੂਨ ਨੂੰ ਬੰਦਾ ਖਾਦ ਪਾ ਲੈਂਦਾ, ਬਿਲਕੁਲ ਚਾਰੇ ਵਗੈਰਾ ਨੂੰ ਪੈ ਜਾਂਦੀ ਹੈ, ਇੰਨੀ ਖਾਦ ਪੈ ਜਾਂਦੀ ਹੈ ਇੱਕ ਬੋਰੀ DAP ਦੀ ਸਿਰਫ ਪੈਂਦੀ ਹੈ ਔਰ ਇਹ ਫਿਰ ਪੂਰੇ ਸਾਲ ਦੇ, ਪੂਰੇ ਸਾਲ ਵਾਸਤੇ। ਬਾਕੀ ਅਸਲ ਇਹਨੂੰ ਖੁਰਾਕ ਉਦੋਂ ਦੇਣੀ ਹੁੰਦੀ ਹੈ ਜਦੋਂ ਫਲ ਤੇ ਆਵੇ, ਬਾਕੀ ਸਾਰਾ ਸਾਲ ਵੇਲਾਂ ਵੈਸੇ ਵੱਧਦੀਆਂ ਰਹਿੰਦੀਆਂ, ਇਹਨੂੰ ਟੈਨਸ਼ਨ ਕੋਈ ਨਹੀਂ। ਪਾਣੀ ਨਾ ਵੱਧਦੀ, ਪਾਣੀ ਬਹੁਤ ਘੱਟ ਲੱਗਦਾ ਇਹਨੂੰ। ਅੱਛਾ, ਫਲ ਤੇ ਆ ਕੇ ਲੱਗਦਾ ਜਦੋਂ, ਮਤਲਬ ਘੱਟ ਪਾਣੀ ਵਾਲੇ ਏਰੀਆਜ਼ ਦੇ ਅੰਦਰ, ਪਾਕਿਸਤਾਨ ਦੇ ਮਤਲਬ ਚੋਲਿਸਤਾਨ ਵਗੈਰਾ, ਮੁਲਤਾਨ, ਪਾਣੀ ਵੀ ਘੱਟ ਤੇ ਖੁਰਾਕ ਵੀ ਘੱਟ, ਤੇ ਦੂਸਰੇ ਨੰਬਰ ਤੇ ਜ਼ਮੀਨ ਮਾਠੀ ਵੀ ਹੋਵੇ ਤੇ ਕੰਮ ਚੱਲ ਜਾਂਦਾ, ਸਖਤ ਗਰਮੀ ਦੇ ਅੰਦਰ ਵੀ ਚੱਲ ਜਾਂਦਾ, ਚੱਲ ਜਾਂਦਾ, ਬਿਲਕੁਲ ਚੱਲ ਜਾਂਦਾ। ਅੱਛਾ, ਹੁਣ ਲਾਸਟ ਅਗਰ ਮੇਰੇ ਵੀਵਰ ਨੂੰ ਦੱਸੋ ਕਿ ਅਗਰ ਬੰਦਾ 1 ਕਨਾਲ ਜਾਂ 1.5 ਕਨਾਲ ਦੀ ਫਾਰਮਿੰਗ ਕਰੇ ਤਾਂ ਉਹਦੇ 'ਤੇ ਖਰਚਾ ਕਿੰਨਾ ਆਏਗਾ, ਉਹਦੇ ਅੰਦਰ ਕਿੰਨੇ ਪਲਾਂਟ ਲੱਗਣ ਦੇ, 1 ਏਕੜ ਦੇ ਕਿੰਨੇ ਪਲਾਂਟ ਲੱਗਦੇ ਨੇ, ਕਨਾਲ ਦੇ ਕਿੰਨੇ ਪਲਾਂਟ ਲੱਗਣ ਦੇ, ਅਤੇ ਤੁਸੀਂ ਅਗਰ ਕਿਸੇ ਬੰਦੇ ਨੇ ਪੌਦੇ ਲੈਣੇ ਹੋਣ, ਕਿੰਨੀ ਦੇਰ ਦਾ ਪੌਦਾ ਸੇਲ ਕਰਦੇ ਜੇ, ਕਿਹੜੀ ਕਿਹੜੀ ਵਰਾਇਟੀ ਦਾ ਕੀ ਰੇਟ ਹੈ ਵੀ ਦੱਸ ਦਿਓ। ਸਾਡੇ ਕੋਲ ਰੇਟ ਮੁਖਤਲਫ ਹੁੰਦੇ, ਵਰਾਇਟੀਆਂ ਤਕਰੀਬਨ ਅਸਤ ਰੱਖਿਆ ਸੇਮ ਰੇਟ, ਠੀਕ ਆ। ਦੂਸਰੇ ਨੰਬਰ 'ਤੇ ਪੌਦਾ 1 ਏਕੜ ਦੇ ਵਿੱਚ 800 ਪੌਦਾ ਲੱਗਦਾ, 1 ਕਨਾਲ ਦੇ ਵਿੱਚ ਉਹਦਾ ਹੋ ਗਿਆ 100 ਪੌਦਾ, 100 ਪੌਦਾ, ਠੀਕ ਆ। ਅਤੇ 100 ਪੌਦਾ ਲੱਗੇਗਾ 1 ਕਨਾਲ ਦੇ ਵਿੱਚ, ਅਤੇ 800 ਪੌਦਾ 1 ਏਕੜ ਦੇ ਵਿੱਚ ਲੱਗੇਗਾ, ਜਿੰਨਾ ਕਿਸੇ ਨੇ ਉਹਦੇ ਵਿੱਚ ਗੁੰਜਾਇਸ਼ ਆ ਉਹਨੂੰ ਜਾਂ ਸੰਭਾਲ ਸਕਦਾ, ਇਹਦੇ 'ਚ ਮਿਹਨਤ ਹੈ। ਇਹ ਨਹੀਂ ਵੀ ਵੀਡੀਓ ਵੇਖ ਲਈ, ਕਾਲ ਕਰ ਲਈ, ਮੈਂ 200 ਪੌਦਾ ਲਾਉਣਾ ਜਾਂ 1 ਕਿੱਲਾ ਲਾਉਣਾ ਅਤੇ ਬਾਅਦ 'ਚ ਬੂਟੇ ਲਾ ਕੇ ਤਾਂ ਬਸ ਭੁੱਲ ਜਾਣਾ, ਇਵੇਂ ਨਹੀਂ। ਅੱਛਾ, ਅੱਜ ਇਸ ਤਰ੍ਹਾਂ ਤੁਸੀਂ ਉੱਤੇ ਜਾਲ ਵਿਛਾਇਆ ਹੈ, ਫਿਰ ਨਾਲ ਲੋਹੇ ਦੀਆਂ ਵਾਇਰਾਂ ਜਿਹੜੀ ਇਹਨਾਂ ਦੀ ਵਾਇਰਿੰਗ ਕੀਤੀ ਹੋਈ ਆ, ਫਿਰ ਸੀਮੈਂਟ ਪਿੱਲਰ ਲਾਏ ਨੇ, ਇਹ ਜ਼ਰੂਰੀ ਹੈ ਨੇ? ਬਿਲਕੁਲ ਜ਼ਰੂਰੀ ਆ। ਬਾਂਸ ਵਗੈਰਾ ਵੀ ਪਾਏ ਹੋਏ ਨੇ? ਨਹੀਂ, ਬਾਂਸ ਤੇ ਤਾਂ ਆਪਾਂ ਗ੍ਰੇਸ ਵਾਸਤੇ ਬਣਾਇਆ ਨਾ, ਤੇ ਛਾਂ ਵਾਸਤੇ ਲਾਇਆ। ਅੱਛਾ ਅੱਛਾ ਅੱਛਾ। ਇਹ ਤੁਸੀਂ ਵੇਵੇਂ ਵੀ ਬਣਾ ਸਕਦੇ ਹੋ, ਜੇ ਤੁਹਾਡੇ 'ਚ ਪਹੁੰਚ ਹੈਗੀ ਇਹ ਵੀ ਲਾ ਸਕਦੇ ਹੋ। ਬਾਕੀ ਇਹ ਕਿ ਛੱਤ ਜਿਹੜੀ ਨਾ, ਮੇਰੇ ਹਿਸਾਬ ਨਾਲ ਪੌਦਾ ਕਿੰਨੇ ਦਾ ਤੁਸੀਂ ਦਿੰਦੇ ਜੇ? 200 ਰੁਪਏ ਦਾ ਪੌਦਾ, ਜਿਹੜੀ ਵੀ ਵਰਾਇਟੀ ਆ। ਹਾਂ, ਜ਼ਰੂਰ। ਮਤਲਬ ਕਿ ਅਗਰ ਕੋਈ ਗੋਲਾ ਲੈ ਲਵੇ ਜਾਂ ਸੁੰਦਰਖਾਨੀ ਲੈ ਲਵੇ ਜਾਂ ਕੋਈ ਸੁਲਤਾਨੀਆ ਸੀ ਜਾਂ ਦੀ। ਸਰ ਵੇਖੋ ਨਾ, ਅਸੀਂ ਕਲਮ ਕੱਟ ਕੇ ਨਰਸਰੀ ਤਿਆਰ ਕਰਨੀ ਹੈ। ਹਾਂ, ਮਤਲਬ ਫਲ ਆਉਣ ਤੱਕ ਫਲ ਤੋਂ ਹੀ ਪਤਾ ਲੱਗਣਾ ਹੈ ਕਿ ਕਿਹੜੀ ਵੈਰਾਈਟੀ, ਫਲ ਤੋਂ ਪਤਾ ਲੱਗਣਾ। ਖਰਚਾ ਗੋਲੇ ਦਾ ਜਾਂ ਸੁਲਤਾਨੀਆ ਸੀ ਦਾ, ਸੁੰਦਰਖਾਨੀ ਦਾ, ਕਿਸੇ ਵੀ ਪੌਦੇ ਨੂੰ ਤਿਆਰ ਕਰਨ ਦਾ ਖਰਚਾ ਸਾਡਾ ਓਨਾ ਹੀ ਹੈ। ਸਹੀ ਹੈ।
ਉਹ ਅੱਜ ਕੱਲ੍ਹ ਬੰਦਿਆਂ ਨੇ ਆਪਣਾ ਸ਼ੋਸ਼ਾ ਬਣਾਇਆ, ਜਿਹਨਾਂ ਕੋਲ ਵਰਾਇਟੀ ਕੋਈ ਥੋੜ੍ਹੀ ਚੰਗੀ ਆ ਗਈ ਉਹ ਕਹਿ ਦੇਣਗੇ ਜੀ ਅਸੀਂ ਇਹ 10,000 ਦਾ ਬੂਟਾ ਦੇਣਾ, ਅਸੀਂ 15-15 ਹਜ਼ਾਰ ਦਾ ਦੇਣਾ ਜਾਂ 5,000 ਦਾ ਬੂਟਾ ਦੇਣਾ। ਉਹ ਫਿਰ ਬੰਦਿਆਂ ਨੇ ਨਾ ਉਹ ਇੱਕ ਬਲੈਕ ਚੀਜ਼ ਵੇਚਦੇ ਆ, ਆਪਣਾ ਉਹ ਕੰਮ ਨਹੀਂ ਹੈਗਾ ਵੀ ਮੈਂ ਇੱਕ ਚੀਜ਼ ਮੇਰੇ ਕੋਲ ਨਵੀਂ ਆ ਗਈ ਆ ਅਤੇ ਮੈਂ ਲੋਕਾਂ ਦੀ ਛੇਲ ਲਾਉਣੀ ਸ਼ੁਰੂ ਕਰ ਦੇਵਾਂ, ਨਹੀਂ। ਭਾਈ ਅਬਦੁਲ ਹਮੀਦ ਬਹੁਤ ਸ਼ੁਕਰੀਆ, ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਗਈ ਆ, ਅੱਲਾਹ ਪਾਕ ਤੁਹਾਨੂੰ ਰਿਜ਼ਕ ਦੇਵੇ, ਰਿਜ਼ਕੇ ਹਲਾਲ ਦੇਵੇ, ਨਜ਼ਰੇ ਬਾਤ ਤੋਂ ਬਜਾਵੇ। ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਬੜੀ ਮਿਹਰਬਾਨੀ, ਬੜੀ ਨਵਾਜ਼ੀ, ਤੁਸੀਂ ਸਾਨੂੰ ਕੀਮਤੀ ਟਾਈਮ ਦਿੱਤਾ, ਔਰ ਬੜੀ ਮਿਹਰਬਾਨੀ ਸਾਡੇ ਵੀਵਰਸ ਦੀ ਜਿਨ੍ਹਾਂ ਨੇ ਕੀਮਤੀ ਟਾਈਮ ਕੱਢ ਕੇ ਸਾਡੀ ਵੀਡੀਓ ਨੂੰ ਵਾਚ ਕੀਤਾ। ਜੀ ਵੀਵਰਸ, ਅਗਰ ਤੁਸੀਂ ਇਹਦੇ ਬਾਰੇ ਡਿਟੇਲ ਨਾਲ ਮਾਲੂਮਾਤ ਲੈਣਾ ਚਾਹੋ ਤਾਂ ਤੁਹਾਡੇ ਵਾਸਤੇ ਵੀਡੀਓ ਬੜੀ ਅਹਿਮ ਆ, ਔਰ ਅਗਰ ਤੁਸੀਂ ਇਸ ਬਾਗ ਨੂੰ ਇੰਸਟਾਲ ਕਰਨਾ ਚਾਹੋ ਜਾਂ ਆਪਣੇ ਇਲਾਕੇ ਦੇ ਅੰਦਰ ਲਾਉਣਾ ਚਾਹੋ ਪਨੀਰੀ ਦੇ ਹਵਾਲੇ ਨਾਲ, ਤਾਂ ਫਿਰ ਅਬਦੁਲ ਹਮੀਦ ਭਾਈ ਨੇ ਵੀਡੀਓ ਦੇ ਅੰਦਰ ਆਪਣਾ ਨੰਬਰ ਦੱਸਿਆ, ਇਹਨਾਂ ਨੂੰ ਕਾਲ ਕਰਕੇ। ਲੇਕਿਨ ਖਪਾਉਣਾ ਨੀਗਾ, ਜੋ ਬੰਦਾ ਨਾ ਵੀ ਐਵੇਂ ਚਸ ਲੈਣ ਵਾਸਤੇ ਫੋਨ ਨਹੀਂ ਕਰਨੇ, ਟੈਕਨੀਕਲ ਚੀਜ਼ਾਂ ਪੁੱਛਣੀਆਂ ਨੇ, ਤਾਂ ਫਿਰ ਅਬਦੁਲ ਹਮੀਦ ਭਾਈ ਹਾਜ਼ਰ ਨੇ। ਆਪਣੇ ਮੇਜ਼ਬਾਨ ਹਾਫਿਜ਼ ਇਕਰਾਮ ਨੂੰ ਦਿਓ ਇਜਾਜ਼ਤ, ਇਨਸ਼ਾਅੱਲਾ ਦੁਬਾਰਾ ਮਿਲਾਂਗੇ ਨਵੀਂ ਵੀਡੀਓ 'ਚ, ਉਦੋਂ ਤੱਕ ਵਾਸਤੇ ਅੱਲਾ ਹਾਫਿਜ਼।